समराड़ा निर्वाचन क्षेत्र में MAM निजी स्कूल द्वारा मनमानी फीस के विरोध में अभिभावक निजी स्कूल के खिलाफ सड़कों पर उतरे। दुनिया भर में चल रही कोरोना महामारी के कारण सभी मंदी का सामना कर रहे हैं। सरकारें अपने अपने तरीके से मंदी को ख़त्म करने पर जोर दे रही। बच्चों के स्वास्थ्य का ख्याल रखते हुए सरकार ने स्कूलों को बंद कर दिया है। पंजाब के शिक्षा मंत्री और सरकार निजी स्कूलों द्वारा ली जाने वाली फीस को लेकर रोजाना बयानबाजी कर रहे हैं, लेकिन निजी स्कूल ऐसी मिट्टी के बने हैं कि वो उनके खिलाफ जाते हैं और सरकारी आदेश पर कोई ध्यान नहीं दे रहे। समराड़ा निर्वाचन क्षेत्र में MAM निजी स्कूल है जो सरकार के आदेशों की पालना नहीं कर रहा और माता पिता की दलील भी नहीं सुन रहा। वह पूरी तरह से सरकारी आदेशों की अवहेलना कर रहा है और बच्चों पर पूरी फीस भरने का दबाव बना रहा। इस संबंध में जब अभिभावकों ने स्कूल की प्रबंधन समिति के साथ बैठक की तो उन्होंने कहा कि स्कूल का मुखिया विदेश में रहता है। इस संबंध में उन्होंने पूरी फीस वसूलने के निर्देश दिए। स्कूल प्रबंधन के रवैये के खिलाफ अभिभावक व सामाजिक संगठन प्रतिनिधि स्कूल पहुंचे तो स्कूल के मुख्य द्वार पर ताला लगा दिया गया और बीती रात बच्चों को यह संदेश भी दिया गया कि स्कूल बंद है। आक्रोशित अभिभावकों ने स्कूल की मनमानी के खिलाफ स्थानीय SDM को मांग पत्र भी दिया। इस मौके पर सामाजिक कार्यकर्ता गगनदीप शर्मा ने कहा कि निजी स्कूल मालिकों को अपनी मनमानी बंद करनी चाहिए और सरकार के निर्देशों का पालन करना चाहिए। मेरा नाम गुरदीप कौर है। साडे बच्चे MAM स्कूल पढ़ते हैं जी। असी काफ़ी टाइम तो फीसा बारे संघर्ष कर रहे हैं तो असी स्कूल मैनेजमेंट वल स्कूल टीचर वालियों सानू मैसेज आए थे भी इन्नी फीस नर्सरी तो लेकर प्लस टू तक इन्नी फीस आ तुसी स्कूल दे विच पढ़ाओ। उहदे विच इह लिखा होया कि 100% फीस पढ़ाउणी आ तुसी। तो जिहड़ी इस बार उन्होंने सानू फीस दित्ती आ पिछले साल नालों काफ़ी फीस बहुत ज़्यादा है। तो इस बेस से असी सोमवार को स्कूल पेरेंट्स पर सारे नाल मीटिंग की सी। कुछ असी मैंबर उत्थे गए सी जिन्हों के बच्चे स्कूल पढ़ते हैं। प्रिंसीपल सर ने सानू यह कहा भी जिनी मेरे तो मदद हो सकूगी थोड़ी मैं मदद करूँगा, पर वो कहें जो फैसला लेना वो मैनेजमेंट ने रल के करना। मैं थोड़ी मीटिंग जी मैनेजमेंट न भी करवा दिना। जिदन मैनेजमेंट थानू कहूगी उस दिन तुम स्कूल कट्ठे हो जो जड़िया मंगा ने तुम मैनेजमेंट मूहे रख दौ। तो उस दिन साढ़े सामने ही प्रिंसीपल सर न गल हुई सी। कहें तुम भी कल का टाइम सानू मंगलवार का दे दो भी असी सारे जाने आवेंगे तो तुम सारे जाने भी कुछ मैंबर करोना का भी ध्यान रखते हुए भी कुछ मैंबर आ जाओ भी मीटिंग करने वास्ते। पर असी सारी दिहाड़ी मंगलवार को वेट करते रहे भी उन्होंने किसी ने भी सानू कॉल नहीं की। तो असी उन्होंने फोन किए ने ना उन्होंने साडा फोन चक्या तो ना असी जे उन्होंने मैसेज पाए थे वह जवाब दिता। तो बुधवार को सानू उन्होंने फिर असी कहा भी सर असी कल बुधवार को आवेंगे तो उन्होंने ये गल का भी जवाब नहीं दिता है। तो असी सारी दिहाड़ी जो मैनेजमेंट के मैंबर ने उन्होंने जुड़े हुए हैं कॉन्टैक्ट ने उन्होंने बहुत कॉल की उन्होंने जवाब नहीं दिता। मैसेज पाए ने उन्होंने किसी गल का जवाब नहीं दिता। तो शाम को उन्होंने बुधवार को सानू कहा भी जी असी आ नहीं सकते करोना करके कट है तो स्कूल में छुट्टियां हो गई। जिस दिन असी सोमवार को स्कूल में गए थे असी मैनेजमेंट ने गल की प्रिंसीपल सर ना सर सोमवार तो 24 तरीक तो छुट्टियां हो रही ने 1 महीने दी। सर कहें भी असी पेपर लेने ने 15 दिन असी 15 जून तक छुट्टियां नहीं कर रही है थोड़ी मीटिंग असी रखा। तो सानू रात 9 बजे 9:30 बजे सारे पेरेंट्स को मैसेज आया भी स्कूल ने कल तो छुट्टियां कर दी जो कि असी उन्होंने पहला कर चुके साढ़े प्रूफ है। सर कहें असी छुट्टियां नहीं कर रही है 15 जून तक स्कूल लगनगे तुम बुधवार या वीरवार मीटिंग कर सकते हो। असी कल बहुत ज़्यादा सारे मैनेजमेंट को कॉल लाई है सारे मैसेज किए ने साडा किसी ने जवाब नहीं दिता। हार के मजबूरी ने सानू यह अज कदम उठाना पिया। प्लीज़ जिन्हें भी साड़ी दुनिया सुन रही है स्कूल सुन रही है कोई गवर्नमेंट सुन रही है साडा साथ दो हरेक स्कूलों का यही तो पेशा ही हो रही है। तो असी फीस बारे उन्होंने गल की सानू उन्होंने कोई भी राहसर नहीं दिता है जिन्ना भी बोले ने गल्ला अलझाई जा रहे हैं ना मैनेजमेंट को जवाब मैनेजमेंट जवाब दे रही है जो भी पेरेंट्स दे जिहड़े सब तो पहले जाके गल करते हैं ना पेरेंट्स दे रहे हैं। पिछले साल की भी साड़ी फीस पेंडिंग आ इस साल फीस काफ़ी बढ़ के आई है। तो इस करके असी अज SDM दफ्तर से आए हैं भी साड़ियाँ इतने मंग पत्र अभी देवे भी साडा हल कढ़िया जाए। ठीक है। मैं ज्वाला सिंह जी अज जिहड़ा मार्च कढ़िया कि सपोर्टिंग यह सर ये पूरे मसला पूरे देश का इकला भारत का सने पंजाब दिल्ली का मुख्यमंत्री आ मनीष सिसोदिया सिक्ख्या वजीर भी आने कहा है कि कोई भी जिहड़ा स्कूल दिल्ली के जिन्ने स्कूल ने CBSE रजिस्टर्ड है ये साडा स्कूल भी
MAM भी CBSE ਨਾਲ ਰਜਿਸਟਰਡ ਹੈਗਾ ਉਹਨਾਂ ਨੇ ਕਿਹਾ ਕਿ ਕੋਈ ਵੀ ਸਕੂਲ ਫੀਸ ਆ ਜਿਹੜੀ ਇਹ ਅਦਰ ਚਾਰਜਸ ਤੇ ਸਕੂਲ ਫੀਸ ਕੋਈ ਸਾਡਾ ਸਕੂਲ ਨਹੀਂ ਲਊਗਾ ਜਿਹੜਾ ਲਊਗਾ ਉਹ ਐਂਡੈਮਿਕ ਜਿਹੜਾ ਕਰੋਨਾ ਕ੍ਰਾਈਸਿਸ ਹੈਗਾ ਉਹਦੇ ਖਿਲਾਫ ਉਹਦੇ ਸਕੂਲ ਦੀ ਮਾਨਤਾ ਵੀ ਰੱਦ ਹੋ ਸਕਦੀ ਹੈ ਉਹਨਾਂ 'ਤੇ ਪਰਚਾ FIR ਹੋਏਗੀ ਉੱਤਰਾਖੰਡ ਦਾ ਮੁੱਖ ਮੰਤਰੀ ਆ ਉਹਨੇ ਵੀ ਇਹੀ ਗੱਲ ਕਹੀ ਹੈ ਯੂਪੀ ਦਾ ਮੁੱਖ ਮੰਤਰੀ ਸਭ ਨੂੰ ਨਖਿੱਤ ਗਿਣਦੇ ਆ ਉਹਨੇ ਵੀ ਇਹ ਪ੍ਰਾਈਵੇਟ ਸਕੂਲਾਂ 'ਤੇ ਬੜਾ ਖੁੱਲ੍ਹ ਕੇ ਬੋਲਿਆ ਕਿ ਕੋਈ ਫੀਸ ਨੋ ਫੀਸ ਨੋ ਸਕੂਲ ਨੋ ਫੀਸ ਇਸੇ ਤਰ੍ਹਾਂ ਸਾਡੇ ਸਿੱਖਿਆ ਵਜ਼ੀਰ ਨੇ ਸਿੰਗਲਾ ਜੀ ਉਹਨਾਂ ਨੇ ਕਿਹਾ ਕਿ ਜੇ ਔਨਲਾਈਨ ਜਿਹੜੀ ਕਲਾਸ ਹੈਗੀ ਹੈ ਉਹਦੀ ਕੋਈ ਵੀ ਪ੍ਰਾਈਵੇਟ ਸਕੂਲ ਫੀਸ ਨਹੀਂ ਚਾਰਜ ਕਰੂਗਾ ਅਤੇ ਜਿਹੜਾ ਪੇਰੈਂਟਸ ਇਹਨਾਂ ਦਾ ਹੈਗਾ ਜਿਹੜੇ ਬੰਦੇ ਸਟਾਫ ਕੰਮ ਕਰਦਾ ਉਹਨਾਂ ਨੂੰ ਸੌ ਫੀਸਦੀ ਤੁਸੀਂ ਸੈਲਰੀ ਦੇਣੀ ਹੈ ਕਿਉਂਕਿ ਉਹ ਵੀ ਕਰੋਨਾ ਕਾਲ ਦੇ ਵਿੱਚ ਨੇ ਹੁਣ ਗੱਲ ਇਹ ਹੈ ਸਿੱਖਿਆ ਮੰਤਰੀ ਕਹਿੰਦਾ ਕਿ ਆਨਲਾਈਨ ਕਲਾਸਾਂ ਦੀ ਫੀਸ ਨਹੀਂ ਲੈਣੀ ਫਿਰ ਸੌ ਫੀਸਦੀ ਜਿਹੜੀ ਤਨਖਾਹ ਉਹ ਦੇਣ ਦੀ ਗੱਲ ਕਰਦਾ ਇਹਦਾ ਮਤਲਬ ਸਿੱਖਿਆ ਮੰਤਰੀ ਜਾਣਦਾ ਕਿ ਇਹਨਾਂ ਕੋਲ ਕਰੋਨਾ ਦੇ ਫੰਡ ਪਏ ਹੈ ਸਰਕਾਰੀ ਫੀਸਾਂ ਜਿਹੜੇ ਸਕੂਲ 10-10 20-20 ਸਾਲ ਦੇ ਚੱਲਦੇ ਆ ਇਹਨਾਂ ਕੋਲ ਕਰੋੜਾਂ ਰੁਪਏ ਪਏ ਹੈ ਹੁਣ CBSE ਨੇ ਇਹਨਾਂ ਦਾ ਬਾਪ ਜਿਹੜਾ ਇਹਨਾਂ ਨੂੰ ਰਜਿਸਟਰਡ ਕਰਦਾ ਹੈ ਉਹਨਾਂ ਨੇ ਇਹਨਾਂ ਕੋਲੋਂ ਇੱਕ ਮਹੀਨੇ ਦਾ ਸਮਾਂ ਮੰਗ ਲਿਆ ਸ਼ਾਇਦ ਤੁਸੀਂ ਭਾਰਦਵਾਜ ਜੀ ਨੇ ਜਾਂ ਤੁਸੀਂ ਪੜ੍ਹ ਲਿਆ ਹੋਣਾ ਪੰਜਾਬੀ ਟ੍ਰਿਬਿਊਨ ਦੀ ਰਿਪੋਰਟ ਹੈਗੀ ਇੰਗਲਿਸ਼ ਟ੍ਰਿਬਿਊਨ ਨੈਸ਼ਨਲ ਚੈਨਲ ਸਾਡਾ ਜਿਹੜਾ ਨਿਊਜ਼ ਪੇਪਰ ਹੈਗਾ ਉਹਨੇ ਵੀ ਕਿਹਾ ਵੀ ਇੱਕ ਮਹੀਨੇ ਦੇ ਵਿੱਚ ਆਪਣੇ ਜਿਹੜੇ ਵੀ ਗੋਸ਼ਵਾਰੇ ਨੇ ਤੁਹਾਡੇ ਬੈਲੈਂਸ ਸ਼ੀਟਾਂ ਲੈ ਕੇ ਸਾਡੇ ਕੋਲ ਆਓ ਇੱਕ ਮਹੀਨੇ ਦੇ ਵਿੱਚ ਅਸੀਂ ਤਾਂ ਮੈਂ ਤਾਂ ਪੇਰੈਂਟਸ ਨੂੰ ਸਮੂਹ ਜਿਹੜੇ ਪੰਜਾਬ ਦੇ ਨੇ ਉਹਨਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਤੁਸੀਂ ਕੋਈ ਫੀਸ ਇਹਨਾਂ ਦੀ ਕੋਈ ਤੁਹਾਡੇ ਕੋਲ ਸਕੂਲ ਸਲਿੱਪ ਆਉਂਦੀ ਤੁਸੀਂ ਕੋਈ ਫੀਸ ਇਹਨਾਂ ਨੂੰ ਨਹੀਂ ਦੇਣੀ ਹੈਗੀ ਅਤੇ ਅਸੀਂ ਇਹੀ ਆਸ ਮਸਲਾ ਸੀਗਾ ਅੱਜ ਸਾਨੂੰ ਬੁਲਾਇਆ ਸੀਗਾ ਮੈਨੇਜਮੈਂਟ ਨੇ ਉੱਥੇ ਜਿੰਦੇ ਲਾ ਕੇ ਤੁਰ ਗਏ ਰਾਤ ਨੂੰ ਸਾਡੇ ਕੋਲ ਮੈਸੇਜ ਆਉਂਦਾ ਕਿ ਸਕੂਲ ਬੰਦ ਹੋ ਗਏ 26 ਜੂਨ ਨੂੰ ਹੁਣ ਅਸੀਂ ਮਿਲਾਂਗੇ ਯਾਨੀ ਪੈਰ ਪੈਰ 'ਤੇ ਧੋਖੇਬਾਜੀ ਪੈਰ 'ਚ ਸਾਡੇ ਨਾਲ ਫਰੇਬ ਕੀਤਾ ਗਿਆ ਕਿਉਂਕਿ ਅਸੀਂ ਤਾਂ ਉੱਥੇ ਮਿਲਣ ਵਾਸਤੇ ਗਏ ਸੀ ਅਸੀਂ ਤੁਹਾਡਾ ਬੁੱਧਵਾਰ ਜਾਂ ਵੀਰਵਾਰ ਤੱਕ ਮਸਲਾ ਹੱਲ ਕਰਾਵਾਂਗੇ ਤੁਹਾਨੂੰ ਮਿਲਾਵਾਂਗੇ ਉਹਦੇ ਵਿੱਚ ਅਸੀਂ ਸਾਰੇ ਜਿੰਨੇ ਮੇਰੇ ਦੋਸਤ ਨੇ ਭੈਣਾਂ ਨੇ ਮੇਰੇ ਭਰਾ ਨੇ ਅਸੀਂ ਸਾਰੇ ਆਏ ਹਾਂ SDM ਨੂੰ ਕਹਾਂਗੇ ਇਹਨਾਂ ਦੇ ਥਰੂ ਅਸੀਂ ਉੱਚ ਅਧਿਕਾਰੀ ਨੂੰ ਕਹਾਂਗੇ ਸਿੱਖਿਆ ਸੈਕਟਰੀ ਜ਼ਿਲ੍ਹੇ 'ਚ DC ਬੈਠਿਆ DEO ਸਿੱਖਿਆ ਮੰਤਰੀ ਮੁੱਖ ਮੰਤਰੀ ਪੰਜਾਬ ਉਹ ਸਾਰੇ ਇੱਥੇ ਆ ਜਿਹੜਾ ਮੰਗ ਪੱਤਰ ਅਸੀਂ ਦੇਣ ਆ ਰਹੇ ਹਾਂ ਦੇ ਕੇ ਚੱਲੇ ਇਹਨਾਂ ਨੂੰ ਕਿ ਉਹਨਾਂ ਨੂੰ ਭੇਜੋ ਅਤੇ ਜਿਹੜੀ ਆ ਸੰਬੰਧਿਤ ਸਕੂਲ ਕਿਉਂਕਿ ਤੁਹਾਡੀ ਜੁਰਿਸਡਿਕਸ਼ਨ 'ਚ ਰਹਿੰਦਾ ਇਹਨਾਂ 'ਤੇ ਕਾਰਵਾਈ ਕਰੋ ਧੰਨਵਾਦ ਠੀਕ ਹੈ ਦੇਖੋ ਇਸ ਵਕਤ ਜੋ ਪੰਜਾਬ ਦਾ ਹਾਲ ਆ ਜੋ ਲੋਕਡਾਊਨ ਦੇ ਵਿੱਚ ਜੋ ਇਨਕਮ ਆ ਲੋਕਾਂ ਦੀ ਸਾਰੇ ਸੰਸਾਰ ਨੂੰ ਪਤਾ ਵੀ ਇਸ ਵਕਤ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਮਾਪਿਆਂ ਦੀ ਜਿਹੜੀ ਆਰਥਿਕ ਸਥਿਤੀ ਉਹ ਕਿੰਨੀ ਮਾੜੀ ਆ ਫਿਰ ਵੀ ਬਹੁਤ ਮੰਦਭਾਗਾ ਆ ਕਿ ਸਿੱਖਿਆ ਮੰਤਰੀ ਆਪਣੇ ਦਫ਼ਤਰ 'ਚੋਂ ਬੈਠ ਕੇ ਅਨਾਊਂਸ ਕਰ ਦਿੰਦਾ ਕਿ ਫੀਸ ਦੇਣ ਦੀ ਲੋੜ ਨਹੀਂ ਪਰ ਮਾਪੇ ਤਾਂ ਚੱਲਦੇ ਨੇ ਨਾ ਇਸ ਗੱਲ ਨੂੰ ਸਕੂਲ ਇੱਥੇ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਨੇ ਬਰਡਨ ਕਰਦੇ ਨੇ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸਰਕਾਰਾਂ ਦੇ ਨੁਮਾਇੰਦੇ ਨੇ ਜਾਂ ਜਿਹੜੇ ਆਪਣੇ ਆਪ ਨੂੰ ਲੋਕਾਂ ਦੇ ਨੁਮਾਇੰਦੇ ਅਖਾਉਂਦੇ ਨੇ ਉਹਨਾਂ ਨੂੰ ਅਪੀਲ ਕਰਦਾ ਕਿ ਜੇ ਤੁਸੀਂ ਇਹੋ ਜਿਹੇ ਮੌਕੇ 'ਤੇ ਵੀ ਮਾਪਿਆਂ ਨੇ ਆਪੇ ਆ ਕੇ ਆਪਣੀ ਲੜਾਈ ਲੜਨੀ ਹੈ ਤਾਂ ਤੁਸੀਂ ਕਾਹਦੇ ਲਈ ਕੁਰਸੀਆਂ 'ਤੇ ਬੈਠੇ ਹੋ ਤੁਸੀਂ ਆਪਣੀਆਂ ਕੁਰਸੀਆਂ ਛੱਡੋ ਇਹਨਾਂ ਨੂੰ ਇਹ ਮੌਕਾ ਦਿਓ ਫਿਰ ਇਹੀ ਅੱਗੇ ਆ ਜਾਣ ਜਾਂ ਤੁਸੀਂ ਇਹਨਾਂ ਦੇ ਲਈ ਨਿਕਲ ਨਹੀਂ ਸਕਦੇ ਜਿਹੜਾ ਕੰਮ ਇਹ ਅੱਜ ਮਾਂ ਬਾਪ ਧੁੱਪ 'ਚ ਚੱਲ ਕੇ ਆ ਕੇ ਇੱਥੇ ਕਰ ਰਹੇ ਨੇ ਉਹ ਕੰਮ ਤੁਸੀਂ ਆਪਣੇ ਦਫ਼ਤਰਾਂ 'ਚ ਫੋਨ 'ਤੇ ਬੈਠ ਕੇ ਵੀ ਕਰਾ ਸਕਦੇ ਹੋ ਅਫਸਰਾਂ ਨੂੰ ਕਹਿ ਕੇ ਵੀ ਕਰਾ ਸਕਦੇ ਜੀ ਤੁਹਾਡੇ ਕੋਲ ਇੰਨੀ ਅਪਰੋਚ ਹੈਗੀ ਆ ਪਰ ਫਿਰ ਵੀ ਕਿਉਂ ਤੁਸੀਂ ਮਤਲਬ ਇਸ ਗੱਲ ਨੂੰ ਜਾਣਾ ਨਹੀਂ ਚਾਹੁੰਦੇ ਇਸ ਪਾਸੇ ਨੂੰ ਸੋਚਣਾ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇ ਪੂਰਾ ਬਕਾਇਦਾ ਇਹ ਨਜਾਇਜ਼ ਜਿਹੜਾ ਸਕੂਲ ਪ੍ਰਸ਼ਾਸਨ ਆ ਸਿਰਫ ਇੱਕ ਨਹੀਂ ਮੈਂ ਸਿਰਫ ਅੱਜ ਇੱਕ MAM ਸਕੂਲ ਦੀ ਗੱਲ ਨਹੀਂ ਕਰੂੰਗਾ ਜਿੰਨੇ ਵੀ ਆਲੇ ਦੁਆਲੇ ਏਰੀਏ ਦੇ ਵਿੱਚ ਸਕੂਲ ਨੇ ਇਹ ਹੁਣ ਸਮੇਂ ਦੀ ਮੰਗ ਹੋ ਗਈ ਕਿ ਸਾਰੇ ਮਾਂ ਬਾਪ ਇਕੱਠੇ ਹੋਣ ਸਾਰੇ ਮਾਂ ਬਾਪ ਆ ਕੇ ਪ੍ਰੋਟੈਸਟ ਕਰਨ ਤਾਂ ਕਿ ਜਿਹੜੀ ਇਹ ਲੁੱਟ ਚੱਲ ਰਹੀ ਆ ਇਹ ਜਿਹੜੀਆਂ ਟਿਊਸ਼ਨ ਫੀਸਾਂ ਅਦਰ ਚਾਰਜਿਸ ਬਿਲਡਿੰਗ ਚਾਰਜਿਸ ਐਨੂਅਲ ਚਾਰਜਿਸ ਇਹਨਾਂ ਦੇ ਨਾਂ 'ਤੇ ਜਿਹੜੀ ਲੁੱਟ ਚੱਲਦੀ ਆ ਇਹ ਬੰਦ ਹੋਣੀ ਚਾਹੀਦੀ ਆ ਇਹਦਾ ਪੂਰਾ ਵਿਰੋਧ ਹੋਣਾ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਇਸ ਪਾਸੇ ਧਿਆਨ ਦੇਵੇ ਠੀਕ ਹੈ ਧੰਨਵਾਦ ਨਾਮ ਸਰ ਮੇਰਾ ਜਸਵਿੰਦਰ ਸਿੰਘ ਆ ਜੀ ਸਾਡੇ ਸਕੂਲ ਦੀ ਮੈਨੇਜਮੈਂਟ ਨਾਲ ਲਗਭਗ ਸੋਮਵਾਰ ਨੂੰ ਮੀਟਿੰਗ ਹੋਈ ਸੀਗੀ ਅਤੇ ਉਹਨਾਂ ਨੇ ਜਦੋਂ ਅਸੀਂ ਸਕੂਲ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਅਤੇ ਬੈਠ ਕੇ ਧਰਨਾ ਲਾ ਕੇ ਤਾਂ ਮੈਨੇਜਮੈਂਟ ਦੇ ਜਿਹੜੇ ਰਮਨ ਜੀ ਨੇ ਉਹਨਾਂ ਦੀ ਕਾਲ ਆਈ ਪ੍ਰਿੰਸੀਪਲ ਸਾਹਿਬ ਨੂੰ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹ ਮੰਨ ਲਈਆਂ ਜਾਣਗੀਆਂ ਅਤੇ ਤੁਸੀਂ ਧਰਨਾ ਜਿਹੜਾ ਇੱਥੋਂ ਚੁੱਕ ਲਓ ਅਤੇ ਮੰਗਲਵਾਰ ਦਾ ਉਹਨਾਂ ਦਾ ਟਾਈਮ ਰੱਖਿਆ ਸੀਗਾ ਸਾਡੇ ਨਾਲ ਮਿਲਣ ਦਾ ਲੇਕਿਨ ਅਸੀਂ ਮੰਗਲਵਾਰ ਦੇ ਲਗਭਗ 1 ਵਜੇ ਤੱਕ ਉਹਨਾਂ ਦਾ ਇੰਤਜ਼ਾਰ ਕਰਦੇ ਰਹੇ ਕਾਲ ਦਾ ਵੀ ਹਾਂ ਸਾਨੂੰ ਟਾਈਮ ਦੇਣਗੇ ਪਰ ਉਹਨਾਂ ਨੇ ਸਾਨੂੰ ਕੋਈ ਟਾਈਮ ਨਹੀਂ ਦਿੱਤਾ ਹੈਗਾ ਜੀ ਜਦੋਂ ਅਸੀਂ ਉਹਨਾਂ ਨੂੰ ਦੁਬਾਰਾ ਕਾਲ ਕੀਤੀ ਤਾਂ ਉਹਨਾਂ ਨੇ ਕਹਿੰਦੇ ਵੀ ਤੁਸੀਂ ਜੋ ਮਰਜ਼ੀ ਕਰ ਲਓ ਅਸੀਂ ਤੁਹਾਡੀਆਂ ਕੋਈ ਮੰਗਾਂ ਨਹੀਂ ਮੰਨਣੀਆਂ ਹੈਗੀਆਂ ਲੇਕਿਨ ਜਿਹੜੀ ਸਾਡੀ ਪੇਰੈਂਟਸ ਏਕਤਾ ਜੀ ਪੇਰੈਂਟਸ ਦੀਆਂ ਮੰਗਾਂ ਸੀ ਵੀ ਤੁਸੀਂ ਜਿਹੜੀ ਸਕੂਲ ਦੇ ਕੋਡ ਦੇ ਆਰਡਰ ਨੇ ਵੀ ਤੁਸੀਂ ਟਿਊਸ਼ਨ ਫੀਸ ਕਹਿ ਰਹੇ ਹੋ ਉਹ ਵੀ ਅਸੀਂ ਦੇਣ ਨੂੰ ਤਿਆਰ ਨਹੀਂ ਜਿਹੜੀ ਈ ਕਲਾਸ ਆ ਉਹਦੀ ਤੁਸੀਂ ਫੀਸ ਲੈ ਸਕਦੇ ਹੋ ਲੇਕਿਨ ਸਰ ਉਹਨਾਂ ਨੇ ਸਾਡੀਆਂ ਮੰਗਾਂ ਨੂੰ ਇਗਨੋਰ ਕਰ ਦਿੱਤਾ ਅਤੇ ਸਾਨੂੰ ਧਮਕੀਆਂ ਦੇ ਰਹੇ ਨੇ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ ਅਤੇ ਸਾਡੇ ਪੇਰੈਂਟਸ ਅਤੇ ਜਿਹੜੀ ਸਾਡੀ ਜਥੇਬੰਦੀ ਦੇ ਮੁੱਖ ਨੇ ਸਾਰੇ ਲੀਡਰ ਉਹਨਾਂ ਨੇ ਸਲਾਹ ਬਣਾਈ ਵੀ ਆਪਾਂ ਸ਼ਾਂਤੀਪੂਰਵਕ ਇੱਕ ਰੋਸ ਮਾਰਚ ਕੱਢਣਾ ਔਰ SDM ਨੂੰ ਮੰਗ ਪੱਤਰ ਦੇਣਾ ਜੀ ਇਸ ਵਿਚਾਰ ਦੇ ਵਿੱਚ ਅਸੀਂ ਅੱਜ
ਰੋਸ ਮੁਜ਼ਾਹਰਾ ਕਰਦੇ ਹੋਏ ਬਾਜ਼ਾਰ ਦੇ ਵਿੱਚ ਆਉਂਦੇ ਅਤੇ ਸਾਰੇ ਐਸ ਡੀ ਐਮ ਦਫ਼ਤਰ ਪਹੁੰਚੇ ਆ। ਸੋ ਮੈਂ ਸਾਰੇ ਪੇਰੈਂਟਸ ਦਾ ਧੰਨਵਾਦ ਵੀ ਕਰਨਾ ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਦੇ ਕੇ ਆਪਣੇ ਬੱਚਿਆਂ ਲਈ ਸੰਘਰਸ਼ ਕੀਤਾ ਅਤੇ ਮੇਰਾ ਰੋਮ ਰੋਮ ਸਾਰੇ ਪੇਰੈਂਟਸ ਦਾ ਰਿਣੀ ਆ ਜੀ।